ਸਤਿ ਸ਼੍ਰੀ ਅਕਾਲ, ਮੇਰਾ ਨਾਮ ਦਵਿੰਦਰ ਕੌਰ ਹੈ। ਮੈਂ ਬਹੁਤ ਸਾਰੀਆਂ ਵਿਆਕਰਣ ਦੀਆਂ ਅਤੇ ਪਾਠ ਪੁਸਤਕਾਂ ਦੀ ਪੰਜਾਬੀ ਦੀ ਲੇਖਿਕਾ ਹਾਂ। 36 ਸਾਲ ਦਾ ਮੇਰਾ ਲੁਧਿਆਣੇ ਵਿੱਚ HOD ਦਾ ਤਜਰਬਾ ਹੈ। ਪੰਜਾਬੀ ਦੇ ਡਿੱਗ ਰਹੇ ਮਿਆਰ ਨੂੰ ਠੀਕ ਕਰਨ ਲਈ ਮੈਂ ਵਚਨਬੱਧ ਹਾਂ। ਆਸ ਹੈ ਤੁਸੀਂ ਵੀ ਇਸ ਮਿਆਰ ਨੂੰ ਠੀਕ ਰੱਖਣ ਵਿੱਚ ਮੇਰੀ ਸਹਾਇਤਾ ਕਰੋਗੇ। ਪੰਜਾਬੀ ਭਾਸ਼ਾ ਬਹੁਤ ਪੱਖਾਂ ਤੋਂ ਇੰਗਲਿਸ਼ ਤੋਂ ਬਹੁਤ ਵਧੀਆ ਭਾਸ਼ਾ ਹੈ। ਇਹ ਇੱਕ ਵਿਗਿਆਨਕ ਭਾਸ਼ਾ ਹੈ ਕਿਉਂਕਿ ਇਹਦਾ ਹਰ ਸ਼ਬਦ ਇੱਥੇ ਕਾਇਮ ਹੈ। ਇਸ ਦੇ 35 ਅੱਖਰ ਅਤੇ ਨਾਲ ਹੋਰ ਮਿਲਦੇ 6 ਅੱਖਰ ਜਿਹੜੇ ਨਵੀਨ ਟੋਲੀ ਵਾਲੇ ਆਪਾਂ ਜੋੜੇ ਹੈ, ਉਸ ਕਰਕੇ ਇਹ ਭਾਸ਼ਾ ਪੂਰਨ ਤੌਰ 'ਤੇ ਇੱਕ ਵਿਗਿਆਨਕ ਭਾਸ਼ਾ ਹੋ ਨਿਬੜੀ ਹੈ। ਇਸ ਦੇ ਅੱਖਰ ਢੱਡਾ, ਘੱਗਾ, ਝੱਜਾ, ਧੱਦਾ, ਥੱਥਾ, ਭੱਬਾ, ੜਾੜਾ, ਨਾਣਾ, ਨੰਗਾ, ਨਈਆਂ, ਇਹੋ ਜਿਹੇ ਸ਼ਬਦ ਇੰਗਲਿਸ਼ ਵਿੱਚ ਨਹੀਂ ਹਨ। ਇਸ ਕਰਕੇ ਇਹ ਭਾਸ਼ਾ ਇੱਕ ਬਹੁਤ ਅਮੀਰ ਭਾਸ਼ਾ ਹੈ। ਅਸੀਂ ਪੰਜਾਬੀ ਹੋਣ ਦੇ ਬਾਵਜੂਦ ਆਪਣੀ 35 ਅੱਖਰੀ ਤੋਂ ਜਾਣੂ ਨਹੀਂ ਹਾਂ। ਸਾਡੇ ਲਈ ਇਹ ਬਹੁਤ ਬੁਰੀ ਗੱਲ ਹੈ। ਹਰ ਪੰਜਾਬੀ, ਉਹ ਕਿਤੇ ਵੀ ਰਹਿੰਦਾ ਹੋਵੇ, ਉਸ ਲਈ ਜ਼ਰੂਰੀ ਹੈ ਕਿ ਆਪਣੇ 35 ਅੱਖਰ ਅਤੇ ਅਗਲੇ 6 ਅੱਖਰਾਂ ਤੋਂ ਜ਼ਰੂਰ ਜਾਣੂ ਹੋਵੇ। ਹੁਣ ਆਪਾਂ ਇਹਨਾਂ ਅੱਖਰਾਂ ਦੀ ਗੱਲ ਕਰਦੇ ਹਾਂ ਜਿਸ ਤੋਂ ਮੈਂ ਚਾਹੁੰਦੀ ਹਾਂ ਕਿ ਹਰ ਬੰਦਾ ਜਾਣੂ ਹੋਵੇ। ਪਹਿਲਾ ਅੱਖਰ ਊੜੇ ਤੋਂ ਸ਼ੁਰੂ ਕਰਦੇ ਹਾਂ। ਊੜਾ, ਐੜਾ ਅਤੇ ਆੜਾ ਦੋਨੋਂ ਕਿਹਾ ਜਾਂਦਾ ਇਹਨੂੰ। ਊੜਾ, ਐੜਾ, ਈੜੀ, ਸੱਸਾ, ਹਾਹਾ, ਇਹ ਪਹਿਲੀ ਲਾਈਨ ਦੇ ਅੱਖਰ ਹੈ। ਕੱਕਾ, ਖੱਖਾ, ਗੱਗਾ, ਘੱਗਾ ਅਤੇ ਨੰਗਾ, ਨੰਗਾ ਇਹਦੇ ਅਗਲੇ ਅੱਖਰ ਹੈ। ਚੱਚਾ, ਛੱਛਾ, ਜੱਜਾ, ਝੱਜਾ, ਨਈਆਂ, ਇਹ ਅੱਖਰ ਨੰਗਾ ਅਤੇ ਨਈਆਂ ਕਈ ਵਾਰੀ ਕਈਆਂ ਨੂੰ ਬੋਲਣ 'ਚ ਮੁਸ਼ਕਿਲ ਆਉਂਦੀ ਹੈ, ਉਹ ਸਿੱਖੇ ਨਹੀਂ ਹੈ, ਅਤੇ ਪਲੀਜ਼ ਇਹਨਾਂ ਨੂੰ ਗੌਰ ਨਾਲ ਸੁਣੋ। ਇਹਦੇ ਅਗਲੇ ਅੱਖਰ ਹੈ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਅਗਲਾ ਹੈ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਨੈਕਸਟ ਹੈ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਯਈਆ, ਰਾਰਾ, ਲੱਲਾ, ਵਾਵਾ, ੜਾੜਾ, ਇਹ 35 ਅੱਖਰੀ ਤੋਂ ਅੱਗੇ ਕੁਛ ਨਵੇਂ ਸ਼ਬਦ ਜੋੜੇ ਹੈ ਜਿਹੜੇ ਬਾਅਦ ਵਿੱਚ ਇਹਦੇ 'ਚ ਰਲਾਏ ਗਏ ਹੈ। ਸੱਸੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਹੈ ਸ਼ਸ਼ਾ। ਖੱਖੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਹੈ ਖ, ਖਾ। ਗੱਗੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਬਣਦਾ ਹੈ ਵ, ਗਗਾ। ਜੱਜੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਹੈ ਜ਼ਜ਼ਾ। ਫੱਫੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਹੈ ਫ, ਫੱਫਾ। ਅਤੇ ਲਾਸਟ ਜਿਹੜਾ ਬਿਲਕੁਲ ਨਵਾਂ ਸ਼ਬਦ ਆਇਆ ਹੈ ਪਿਛਲੀ ਸਦੀ ਵਿੱਚ ਹੀ, ਉਹ ਆਇਆ ਹੈ ਲੱਲੇ ਦੇ ਪੈਰ 'ਚ ਬਿੰਦੀ ਹੈ, ਸ਼ਬਦ ਬਣਿਆ ਅੜ, ਅੜ, ਕਾਲਾ। ਇਹ ਸ਼ਬਦ ਕਿਉਂਕਿ ਕਈ ਲੋਕ ਨਹੀਂ ਬੋਲਦੇ, ਇਸੇ ਕਰਕੇ ਇਹ ਭਾਸ਼ਾ ਟਕਸਾਲੀ ਭਾਸ਼ਾ ਨਹੀਂ ਰਹੀ। ਬਹੁਤ ਸਾਰੇ ਇਲਾਕੇ ਦੀ ਭਾਸ਼ਾ ਇਹਦੇ 'ਚ ਰਲ ਗਈ ਹੈ। ਇਸ ਕਰਕੇ ਬਹੁਤ ਸ਼ਹਿਰੀ ਭਾਸ਼ਾ ਨੇ ਇਹਦੇ 'ਤੇ ਬਹੁਤ ਅਸਰ ਕੀਤਾ, ਇਸ ਕਰਕੇ ਇਹ ਭਾਸ਼ਾ ਕਿਤੇ ਗੁੰਮਦੀ ਜਾ ਰਹੀ ਹੈ। ਇਹਦੇ ਪੱਧਰ ਨੂੰ ਦੁਬਾਰਾ ਅੱਗੇ ਕਰਨ ਲਈ ਮੈਂ ਯਤਨਸ਼ੀਲ ਹਾਂ। ਆਸ ਹੈ ਤੁਸੀਂ ਵੀ ਪੂਰਾ ਸਹਿਯੋਗ ਦਿਓਗੇ। ਧੰਨਵਾਦ।